ਇਹ ਜਿਹਨੂੰ ਪੁੱਜ ਇਹਨਾਂ ਨੂੰ ਕੋਈ ਮਸਲਾ ਜਾਣਾ ਬਣ ਗਿਆ, ਬੱਚੇ ਕਿਸੇ ਨੇ ਮੋਟਰ ਹਿਲਾਈ ਹੋਣੀ ਹੈ ਨਾ, ਉਹਦੀ ਵਜ੍ਹਾ ਤੋਂ ਜਿਹੜਾ ਅਨਬੈਲੈਂਸ ਹੋਇਆ ਕੰਮ, ਤਾਂ ਦੀ ਵਜ੍ਹਾ ਤੋਂ ਜਿਹੜਾ ਪਾਣੀ ਲੀਕ ਹੋਣਾ ਸ਼ੁਰੂ ਹੋ ਗਿਆ। ਫਿਰ ਮੈਂ ਵਾਲ ਜਿਹੜਾ ਬੰਦ ਕਰਤਾ ਸੀ, ਅੱਛਾ ਰਹਿ ਗਿਆ ਉਸ ਦਿਨ ਜਿਹੜਾ ਵਾਲ ਲਵਾ ਲਿਆ, ਨਹੀਂ ਤਾਂ ਮੈਂ ਕਹਿ ਰਿਹਾ ਸੀ। ਔਰ ਹੁਣ ਪਾਣੀ ਪਾ ਕੇ ਜਿਹੜਾ ਸੀ ਚਲਾਵਣ ਲੱਗਿਆ, ਕਿਉਂਕਿ ਪਹਿਲੇ ਵਾਲਾ ਪਾਣੀ ਜਿਹੜਾ ਸਾਇਆ ਜਿੱਥੇ ਸੀ ਨਾ, ਮੋਟਰ ਜ਼ਾਇਆ ਹੋ ਗਿਆ। ਹਲੀਮਾ ਸਾਹਿਬ ਦੀ ਨੌਮੀ ਕਿੱਥੇ ਜਾਂਦਾ ਪਿਆ? ਉਹ ਜਾਂਦਾ ਪਿਆ, ਇਹਨੂੰ ਅੰਦਰ ਕਿਤੇ ਕੁੰਜ ਕੇ ਰੱਖਦੇ ਆ ਸਾਰਾ, ਕਿਉਂਕਿ ਇੱਥੇ ਜਿਹੜਾ ਨਾ ਗੱਟਾ ਮਿੱਟੀ ਬਣਿਆ ਵੀ ਕਾਫੀ ਸਾਰਾ ਪਿਆ ਸੀ ਕਚਰਾ, ਐਵੇਂ ਹੀ ਨਾ ਇੱਕ ਬੱਚਾ ਜਿਹੜਾ ਨਾ ਕੋਈ ਨਾ ਕੋਈ ਚੀਜ਼ ਇੱਥੇ ਸਿੱਟੀ ਰੱਖਦੇ ਸੀ ਤੰਦੂਰ ਵਿੱਚ, ਇੱਥੇ ਸਾਰਾ ਖਤਮ ਜਿਹਾ ਹੋ ਜਾ ਸੀ। ਹਾਂਜੀ, ਤੇ ਨੁਮਾਨ ਦਾ ਰਕਸ਼ਾ ਵੀ ਆ ਗਿਆ, ਨੁਮਾਨ ਜਿਹੜਾ ਨਾ ਚੱਲਿਆ ਸਕੂਲ। ਠੀਕ ਹੈ, ਬਾਏ ਬਾਏ। ਬਿਸਮਿਲ੍ਲਾਹਿ ਰਹਿਮਾਨ ਰਹੀਮ, ਅਸਲਾਮ ਅਲੈਕੁਮ, ਗੁੱਡ ਮਾਰਨਿੰਗ, ਸੁਬਹ ਬਖੈਰ। ਔਰ ਮਾਸ਼ਾਅੱਲਾ ਦੁਕਾਨ ਜੇ ਇਹਨਾਂ ਖੋਲ ਲਈ, ਔਰ ਬੇਗਮ ਜੇ ਸਾਰੀ ਸਾਫ਼ ਸਫਾਈ ਜੇ ਇਹਨਾਂ ਕਰ ਰਹੀ ਹੈ, ਦੁਕਾਨ ਦੀ ਸਾਫ਼ ਸਫਾਈ ਹੋ ਗਈ ਆ, ਔਰ ਝਾੜੂ ਲਾ ਕੇ ਇੱਧਰੋਂ ਜੇ ਸਾਫ਼ ਸਫਾਈ ਕਰ ਰਹੀ, ਔਰ ਨਾਲ ਹਲੀਮਾ ਸਾਧੀ ਹੈ ਜੇ ਇਹਨਾਂ ਝਾੜੂ ਅੱਜ ਲਾ ਰਹੀ ਹੈ, ਛੋਟਾ ਝਾੜੂ ਬਣਾਈ ਫਿਰਦੀ ਹੈ ਤਿੰਨ ਚਾਰ ਤੀਲੇ। ਮੰਜੇ ਵਗੈਰਾ ਪੈਣ, ਮੰਜੇ ਵਗੈਰਾ ਟਾਕ, ਫਿਰ ਜਿਹੜਾ ਉਹਨਾਂ ਦੀ ਝਾੜੂ ਲਾ ਲਈ। ਚਲੋ ਠੀਕ ਹੈ, ਜਾ ਫਾਤਮਾ ਤਾਂ ਵੀਡਰ ਲੈ ਕੇ ਬਾਹਰ ਯਾਰ। ਹਾਂ, ਲੈ ਕੇ ਆਈ ਹੈ ਦੂਸਰਾ ਆਪਣਾ ਜਿਹਨ ਹਲੀਮਾ ਸਤ। ਚਲ ਆਜ ਦੇਪ ਗਿਆ ਝਾੜੂ, ਆ ਜਾਣ ਪਾਲ। ਸੁਬਹ ਨੂੰ ਸੁਬਹ ਵੇ ਕਾ ਦਾ ਕੀ ਕੀਤੀ ਖੜੀ ਆ। ਆ ਮੈਂ ਝਾੜੂ ਦਿੱਤਾ ਨਾ ਕਰੂ, ਉਹ ਮੈਂ ਉਸ ਨਾਲ ਦੇ ਨਾਲ ਦਿੱਤਾ। ਹਾਂ, ਆ ਸੁਬਹ ਨਾਲ ਜਾੜੂ ਲਿਖ ਦੇ ਛੱਤ। ਚਲ ਆਜ, ਨਹੀਂ ਝਾੜੂ ਨਹੀਂ ਦੇਣਾ, ਇੱਕ ਦਿਨ ਦੀ ਪੀਓ ਵੀ ਬੜਾ ਝਾੜੂ, ਇਹ ਵੀ ਨਹੀਂ ਝਾੜੂ ਦੇਣਾ। ਔਰ ਸਾਰੇ ਜਿਹਨਾਂ ਗਾਰਦ ਵੀ ਸਾਫ਼ ਸਫਾਈ ਜਿਹਨ ਹੋ ਗਈ ਹੈ ਟੋਟਲ ਜਿਹਨਾਂ ਮੁਕੰਮਲ। ਚਲੋ ਠੀਕ ਹੋ ਗਿਆ, ਤੇ ਨਾਸ਼ਤਾ ਜਿਹੜਾ ਬਣਿਆ ਕੋਈ ਨਹੀਂ? ਅੱਛਾ, ਹੋਰ ਬੇਗਮ ਦਾ ਸਾਰੇ ਮਹਿਮਾਨ ਵੀ ਆਏ ਨੇ, ਬੇਗਮ ਦਾ ਬੂਝ ਜਿਹੜਾ ਰਾਤ ਦਾ ਜਿਹੜਾ ਆਇਆ ਹੋਇਆ, ਤੇ ਹੁਣ ਉਹਨਾਂ ਨੇ ਜੇ ਸਵੇਰੇ ਸਵੇਰੇ ਜਿਹੜਾ ਚਲਿਆ ਜਾਣਾ। ਆ ਜਾਓ ਹਲੀਮਾ ਸਾਹਿਬ ਨੇ, ਜਾ ਫਾਤਮਾ ਨਾਸ਼ਤਾ ਕਰ ਲਓ, ਆ ਜਾਓ। ਉਹ ਬੇਗਮ ਦੀ ਮੰਮੀ ਜਿਹੜਾ ਨਾਸ਼ਤਾ ਜਿਹੜਾ ਇਹ ਬਣਾ ਰਹੀ ਹੈ, ਉਹ ਨਾਸ਼ਤਾ ਜਿਹੜਾ ਤਕਰੀਬਨ ਜਿਹੜਾ ਬਣਿਆ ਹੀ ਖੜਾ। ਔਰ ਬਾਕੀ ਅੱਜ ਮੈਂ ਵੀ ਦੂਸਰਾ ਕੱਲ੍ਹ ਉਹ ਮਿੱਟੀ ਵਾਲੇ ਬਾਈ ਤੋਂ ਜਿਹੜਾ ਆਏ ਸੀ, ਮੈਂ ਕਿ ਸ਼ਾਇਦ ਕੱਲ੍ਹ ਮਿੱਟੀ ਜਿਹੀ ਨਾ ਆ ਜਾਣੀ, ਲੇਕਿਨ ਮਿੱਟੀ ਜਿਹੀ ਨਾ ਕੋਈ ਨਹੀਂ ਆਈ ਆ। ਚਲੋ ਜਦੋਂ ਆ ਗਈ ਇੱਕੋ ਜਿਹਾ ਕਰਕੇ, ਫਿਰ ਮੈਂ ਵੀ ਜਿਹੜਾ ਗੁਲਾਬ ਟੈਗਰ ਦੋਵੇਂ ਜਿਹੜਾ ਬੂਟੇ ਇਹ ਵਾਲੇ ਜਿਹੜਾ ਲਾ ਲਵਾਂਗਾ, ਹਾਲੇ ਤੱਕ ਤਾਂ ਫਿਲਹਾਲ ਜੇ ਮੈਂ ਕੋਈ ਲਾ ਰਿਹਾ, ਮੈਂ ਇੱਕੋ ਜਿਹਾ ਕਰਕੇ ਜਗਾ, ਉਸ ਤੋਂ ਬਾਅਦ ਜਿਹੜਾ ਬੂਟੇ ਲਾਵਾਂਗਾ। ਹਾਂਜੀ, ਤੇ ਨਾਸ਼ਤਾ ਕਰ ਲਿਆ, ਉਹ ਰਹਿ ਸਾਈਡ ਵੱਲ ਝਾੜੂ ਲਾਉਣ ਵਾਲਾ ਰਹਿੰਦਾ ਸੀ, ਬੇਗਮ ਜਿਹੜਾ ਝਾੜੂ ਜਿਹੜਾ ਇਧਰ ਸਾਈਡ ਤੋਂ ਜਿਹੜਾ ਲਾ ਰਹੀ ਆ, ਉਹ ਅੱਗੇ ਵਾਸ਼ਰੂਮ ਫਿਕਰ ਜਿਹੜਾ ਹੁਣ ਸਾਰੀ ਸਾਫ਼ ਸਫਾਈ ਹੋਵੇਗੀ। ਪਹਿਲੇ ਜਿਹੜਾ ਨਾਸ਼ਤਾ ਜਿਹੜਾ ਉਹ ਕੀਤਾ ਨਹੀਂ ਕਿ ਤਿਆਰ ਹੋ ਗਿਆ, ਤੇ ਹੁਣ ਇਹ ਸਭ ਤੋੜ ਚਿੱਕਰ ਜਿਹੜੀ ਨਾ ਸਾਫ਼ ਸਫਾਈ ਹੋਣੀ। ਹਾਂ, ਸਾਰੇ ਸਾਫ਼ ਸਫਾਈ ਦੀ ਕਰ ਲਈ, ਮੰਜੇ ਪਾਇਆ ਸੀ, ਮੰਜੇ ਜਿਹੜਾ ਉਹਨਾਂ ਦੇ ਕਮਰੇ ਚ ਪਾ ਲਏ। ਹਾਂ, ਕਿ ਇੱਥੇ ਝਾੜੂ ਵਗੈਰਾ ਲਾ ਲੈਣੀ, ਫਿਰ ਬਰਤਨ ਧੋ ਲਏ। ਪਰੇਸ਼ਾਨੀ ਸਾਨੂੰ ਬੜੀ ਬਾਣੀ ਗਈ, ਇੱਕ ਸਾਡੀ ਫ੍ਰਿਜ ਜਿਹੜੀ ਨਾ ਚੌਥੇ ਦਿਨ ਦੀ ਬੰਦ ਪਈ ਹੈ, ਤੇ ਉਹਨੂੰ ਸਹੀ ਕਰਵਾਉਂਦੇ ਆ, ਮੋਟਰ ਜਿਹੜੀ ਨਾ ਸਾਡੀ ਖਰਾਬ ਹੋ ਗਈ ਆ, ਸਾਰੀਆਂ ਪਰੇਸ਼ਾਨੀਆਂ ਜਿਹੜੀ ਨਾ ਇੱਕੋ ਆਸੇ ਨਾ ਆ ਰਹੀਆਂ ਨੇ। ਕੋਈ ਨਹੀਂ, ਇਨਸ਼ਾਅੱਲਾ ਜਿਹੜਾ ਬਿਹਤਰ ਹੋ ਜਾਣਾ, ਫਾਈਨਲ ਜਿਹੜਾ ਚੈੱਕਅਪ ਹੋ ਜਾਂਦਾ ਨਾ ਮੇਰਾ, ਸਾਰਾ ਕਨਫਰਮ ਹੋ ਜਾਵੇਗੀ। ਜਿਹੜੀ ਮਾੜੀ ਮੋਟੀ ਦਰਦ ਰਹਿੰਦੀ ਹੈ, ਵੀਕਨੈਸ ਵਗੈਰਾ ਰਹਿੰਦੀ, ਕਿਸ ਵਜ੍ਹਾ ਤੋਂ ਜਿਹੜਾ ਰਹਿੰਦੀ ਹੈ ਨਾ, ਤੋ ਵੀ ਇਨਸ਼ਾਅੱਲਾ ਜਿਹੜਾ ਸੁਬਹਾ ਪਰਸੋਂ ਤੀਕਰ ਜਿਹੜਾ ਇਨਸ਼ਾਅੱਲਾ ਉਹ ਚੈੱਕਅਪ ਵਗੈਰਾ ਜਿਹੜਾ ਲਾਜ਼ਮਨ ਜਿਹੜਾ ਕਰ ਲਵਾਂਗੇ, ਤੇ ਉਹ ਹੋ ਗਿਆ ਨਾ ਫਿਰ ਪਰੇਸ਼ਾਨੀ ਕੋਈ ਨਹੀਂ ਆ, ਮੁਕੰਮਲ ਜਿਹੜਾ ਪਤਾ ਲੱਗ ਜਾਵੇ। ਲੇਕਿਨ ਉਹ ਕਰਾਉਣਾ ਹੁਣ ਵੱਡੇ ਹਸਪਤਾਲ 'ਚ, ਪ੍ਰਾਈਵੇਟ ਹਸਪਤਾਲ 'ਚ ਜਿਹੜਾ, ਛੋਟਿਆਂ 'ਚ ਕੋਈ ਨਹੀਂ ਕਰਾਉਣਾ, ਵੱਡੇ ਸਿਵਲ ਹਸਪਤਾਲ 'ਚ ਜਿਹੜਾ ਸਾਰਾ ਚੈੱਕਅਪ ਵਗੈਰਾ ਜਿਹੜਾ
ਮੁਕੰਮਲ ਹੀ ਜਿਹੜਾ ਕਰਾ ਲਵਾਂਗੇ, ਅਲਟਰਾਸਾਊਂਡ ਵੀ ਕਰਾਵਾਂਗਾ, ਐਕਸਰੇ ਵਗੈਰਾ ਜਿਹੜਾ ਉਹ ਵੀ ਕਰਾਵਾਂਗਾ, ਵੀ ਜਿਹੜੀ ਬੈਕ ਸਾਈਡ ਦਰਦ ਹੁੰਦੀ ਆ ਡੂ ਯੈਲੋ ਇਹਦੇ ਮਤਲਬ ਕਿ ਇੱਥੋਂ ਜਿਹੜਾ ਮਗਰਾਂ ਥੰਤ ਜਿਹੜਾ ਕਾਫੀ ਸਾਰੇ ਜਿਹੜਾ ਅੱਡੇ ਨੂੰ ਜਿਹੜਾ ਦਰਦ ਹੁੰਦੀ ਆ, ਅਤੇ ਇਹਦਾ ਐਕਸਰੇ ਚੁਕਾਵਾਂਗੇ ਵੀ ਇਹਦਾ ਕੀ ਮਸਲਾ ਜੀ ਜੋ ਵੀ ਸਾਰਾ ਜਿਹੜਾ ਫਾਈਨਲ ਉੱਥੋਂ ਜਿਹੜਾ ਪ੍ਰਾਈਵੇਟ ਤੱਕ ਕਰਾਈਏ ਅਤੇ ਇਹਦਾ ਖਰਚਾ ਵਗੈਰਾ ਜਿਹੜਾ ਕਾਫੀ ਸਾਰਾ ਆ ਜਾਂਦਾ, ਲੇਕਿਨ ਜਿਹੜਾ ਤਸੱਲੀ ਕੋਈ ਨਹੀਂ, ਅਗਰ ਵੱਡਾ ਹਸਪਤਾਲ ਹੈ ਨਾ ਉੱਥੇ ਜਿਹੜਾ ਸਾਰੀ ਮੁਕੰਮਲ ਜਿਹੜਾ ਤਸੱਲੀ ਹੋਵੇਗੀ, ਮੁਕੰਮਲ ਰਿਪੋਰਟ ਜਿਹੜਾ ਕਰਵਾ ਕੇ ਫਿਰ ਜਾ ਕੇ ਜਿਹੜਾ ਦਵਾਈ ਵਗੈਰਾ ਜਿਹੜਾ ਸ਼ੁਰੂ ਕਰਾਂਗੇ ਲਗਾਤਾਰ ਨਾ। ਲੇਕਿਨ ਜਿਹੜਾ ਕੰਮ ਕਰਨੇ ਅਗਰ ਥੋੜ੍ਹਾ ਜਿਹਾ ਵਜ਼ਨ ਦਾ ਕੰਮ ਕਰਨਾ ਤਾਂ ਦਰਦ ਸ਼ੁਰੂ ਹੋ ਜਾਂਦੀ ਆ, ਅਤੇ ਉਹ ਕਮੈਂਟ ਵਗੈਰਾ ਵੀ ਆਇਆ ਹੁਣ ਬਿਲਕੁਲ ਉਹਨਾਂ ਦੀ ਗੱਲ ਸਹੀ, ਉਹਨਾਂ ਕਿ ਵੱਡੇ ਹਸਪਤਾਲ 'ਚ ਚੈੱਕਅਪ ਕਰਾ, ਅਗਰ ਪੱਥਰੀ ਮੁਕੰਮਲ ਨਿਕਲ ਜਾਂਦੀ ਨਾ ਤਾਂ ਦਰਦ ਤੈਨੂੰ ਬਿਲਕੁਲ ਜਿਹੜਾ ਕੋਈ ਨਹੀਂ ਹੋਣੀ ਸੀ ਬਾਅਦ 'ਚ। ਅਤੇ ਹੁਣ ਸਮਝ ਲਓ ਕਿ ਜਿਹੜਾ ਤੀਸਰਾ ਹਫ਼ਤਾ ਹੋਣ ਵਾਲਾ, ਲੇਕਿਨ ਹਾਲੇ ਤੀਕਰ ਜਿਹੜਾ ਉਵੇਂ ਹੀ ਆ, ਕਿਸੇ ਟਾਈਮ ਤਬੀਅਤ ਕਿਵੇਂ ਆ, ਹੁਣ ਕੱਲ੍ਹ ਐਂ ਜਿਵੇਂ ਫਸਟ ਟਾਈਮ ਸੀ ਕੁਛ ਵੀ ਕੋਈ ਨਹੀਂ, ਫਿਰ ਜਿਹੜਾ ਸ਼ਾਮ ਟਾਈਮ ਜਿਹੜਾ ਉਵੇਂ ਬੁਖਾਰ ਦਰਦ ਜਿਹੜਾ ਹੋ ਗਈ, ਹੁਣ ਵੀ ਨਾਸ਼ਤਾ ਕੀਤਾ ਨਾ ਅਤੇ ਮਾੜੀ ਮੋਟੀ ਜਿਹੜੀ ਦਰਦ, ਉਹ ਨਾਸ਼ਤਾ ਵੀ ਜਿਹੜਾ ਹਲਕਾ ਫੁਲਕਾ ਕਰੇ ਜਿੰਨਾ ਕੋਈ ਜਿੰਨਾ ਕਰੀਦਾ, ਕੋਈ ਬਿਸਕੁਟ ਵਗੈਰਾ ਨਾ ਸ਼ਾਮ ਨੂੰ ਨਾਲ ਦਲੀਆ ਵਗੈਰਾ ਬਣਾ ਦਿੰਦੇ ਨਹੀਂ, ਸੇਵੀ ਵਗੈਰਾ ਜਾਂ ਰੋਟੀ ਹੈ ਕਿਸੇ ਟਾਈਮ ਥੋੜ੍ਹੀ ਬਹੁਤੀ ਜਿਹੜੀ ਖਾ ਲਵਾਂ, ਹਲਕੀ ਫੁਲਕੀ ਚੀਜ਼ਾਂ ਵੀ ਜਿਹੜੀ ਖਾ ਰਿਹਾ, ਲੇਕਿਨ ਜਿਹੜੀ ਇੱਕ ਤਾਂ ਵੀਕਨੈਸ ਨਹੀਂ ਜਾ ਰਹੀ, ਇੱਕ ਦਰਦ ਨਹੀਂ ਮੁਕੰਮਲ ਤੌਰ 'ਤੇ ਜਿਹੜੀ ਜਾ ਰਹੀ। ਇਹ ਮੈਂ ਫਾਈਨਲ ਰਿਪੋਰਟ ਜਿਹੜੀ ਨਾ ਵੱਡੀ ਕਰਵਾਈ, ਉਸ ਤੋਂ ਬਾਅਦ ਜਿਹੜਾ ਪਤਾ ਚੱਲੇਗਾ, ਅਤੇ ਕੋਈ ਨਹੀਂ ਇਨਸ਼ਾਅੱਲਾ ਅੱਜ ਦੀ ਸੇਲ ਜਮ੍ਹਾਂ ਕਰਾਂਗੇ, ਸੁਬਾਹ ਦੀ ਵੀ ਅਤੇ ਪਰਸੋਂ ਇਨਸ਼ਾਅੱਲਾ ਜਿਹੜਾ ਹਸਪਤਾਲ ਜਿਹੜਾ ਲਾਜ਼ਮਨ ਜਿਹੜਾ ਜਾਵਾਂਗਾ, ਅਤੇ ਉਹਨੂੰ ਦੇ ਤੀਕਰ ਜਿਹੜਾ ਇੱਕ ਟੈਨਸ਼ਨ ਹੋਰ ਆ ਜਾਣੀ, ਬਿੱਲ ਵੀ ਜਿਹੜਾ ਆਉਣ ਵਾਲੇ ਨੇ, ਅਤੇ ਬਿੱਲ ਇਸ ਵਿੱਚ ਜਿਹੜਾ ਕੋਈ ਨਹੀਂ ਤਾਰਨਾ, ਅਗਲੀ ਦਫ਼ਾ ਜਿਹੜਾ ਬਿੱਲ ਜਿਹੜਾ ਤਾਰ ਲਵਾਂਗੇ ਨਾ, ਇਸ ਵਿੱਚ ਬਿੱਲ ਜਿਹੜਾ ਰਹਿਣ ਦੇਵਾਂਗੇ, ਕਿਉਂਕਿ ਪਹਿਲੇ ਤਾਂ ਬਿੱਲ ਜਿਹੜਾ ਤਾਰ ਜਾਂਦਾ ਸੀ ਨਾ, ਦੁਕਾਨ ਫੁੱਲ ਭਰੀ ਹੋਈ ਹੁੰਦੀ ਸੀ, ਦੋ ਤਿੰਨਾਂ ਦਿਨਾਂ ਦੀ ਸੇਲ ਕਰਕੇ ਬਿੱਲ ਜਿਹੜਾ ਤਾਰ ਲੈਂਦੇ ਸੀ, ਅਤੇ ਦੁਕਾਨ ਜਿਹੜਾ ਫਿਲਹਾਲ ਜਿਹੜਾ ਇਸ ਵਿੱਚ ਦੁਕਾਨ 'ਚ ਵੀ ਬਿੱਲ ਕੋਈ ਨਿਕਲਣਾ, ਕਿਉਂਕਿ ਪਿਛਲੀ ਦਫ਼ਾ ਹੀ ਜਿਹੜਾ ਬਿੱਲ ਕਾਫੀ ਸਾਰਾ ਜਿਹੜਾ ਆ ਗਿਆ ਸੀ, 13,900 ਕਿੰਨਾ ਸਮਝ ਲਓ ਕਿ 14,000 ਪੂਰਾ ਹੀ ਆ ਗਿਆ ਸੀ, ਅਤੇ ਇਸ ਵਿੱਚ ਵੇਖੋ ਬਿੱਲ ਜਿਹੜਾ ਕਿੰਨਾ ਆਉਂਦਾ, ਪਿਛਲੀ ਦਫ਼ਾ ਤਾਂ ਇੰਨੀ ਟੈਨਸ਼ਨ ਕੋਈ ਨਹੀਂ ਬਣੀ, ਲੇਕਿਨ ਇਸ ਦਫ਼ਾ ਜੇ ਇੰਨਾ ਟੈਨਸ਼ਨ ਬਣੇਗੀ, ਔਰ ਦੁੱਧ ਦੇ ਪਿਛਲੇ ਮਹੀਨੇ ਤੋਂ ਕੋਈ ਨਹੀਂ ਦਿੱਤੇ ਹੋਏ, ਇਸ ਮਹੀਨੇ ਦੇਣੇ ਦੁੱਧ ਹੀ ਨਹੀਂ ਦੇਣੇ ਨਾ, ਅਤੇ ਹੋਰ ਜਿਹੜੇ ਲੈ ਆਓ ਪੈਸੇ ਉਹ ਵੀ ਜਿਹੜਾ ਦੇਣਾ, ਅਸੀਂ ਕਰੋ ਨਾ ਕੋਈ 2 ਹਫ਼ਤੇ ਦਾ ਟਾਈਮ ਜਿਹੜਾ ਲਿਆ ਹੋਇਆ, ਹੋਰ ਸਾਫ਼ ਸਫਾਈ ਜਿਹੜਾ ਹੋ ਗਈ ਨਾ, ਇਹਦੀ ਸਾਈਡ 'ਤੇ ਜਿਹੜਾ ਬੇਗਮ ਨੇ ਸੁਬਹ ਸੁਬਹ ਜਿਹੜਾ ਘਰ ਸਾਰਾ ਜਿਹੜਾ ਚਮਕਾ ਦਿੱਤਾ ਸੀ, ਅਤੇ ਬਾਹਰੋਂ ਦੁਕਾਨ ਵਗੈਰਾ ਨੁਮਾਨ ਜਾਂ ਦੁਕਾਨ 'ਤੇ ਬੈਠਾ, ਹਾਂ ਰਕਸ਼ਾਵਾਂ ਨਾਲ ਮੈਂ ਉਹਦੀ ਤਿਆਰੀ ਕਰਵਾਵਾਂ, ਹਾਂ ਮੈਂ ਚੱਲ ਕੇ ਜਿਹੜਾ ਨੁਮਾਨ ਦੀ ਜਿਹੜੀ ਸਾਰੀ ਤਿਆਰੀ ਵਗੈਰਾ ਜਿਹੜੀ ਕਰਵਾ ਕੇ ਜਿਹੜਾ ਬੱਚਾ, ਅੱਛਾ ਠੀਕ ਹੋ ਗਿਆ, ਹਾਂਜੀ ਅਤੇ ਨੁਮਾਨ ਵੀ ਸਕੂਲ ਵਾਸਤੇ ਤਿਆਰ ਹੋ ਗਿਆ, ਔਰ ਪਾਣੀ ਜਿਹੜਾ ਪੀਣ ਦਾ ਜਿਹੜਾ ਖਤਮ ਹੋਇਆ ਸੀ, ਪਾਣੀ ਜਿਹੜਾ ਸਭ ਤੋਂ ਪਹਿਲੇ ਜਿਹੜਾ ਪੀਣ ਦਾ ਜਿਹੜਾ ਬਰਾ ਰਹੇ ਹਾਂ, ਅਸਲਾਮੁ ਅਲੈਕੁਮ, ਹਾਂਜੀ ਅਤੇ ਨੁਮਾਨ ਦਾ ਰਕਸ਼ਾ ਵੀ ਆ ਗਿਆ, ਨੁਮਾਨ ਜਿਹੜਾ ਚੱਲਿਆ ਸਕੂਲ, ਠੀਕ ਹੈ ਬਾਏ ਬਾਏ, ਅੱਲਾ ਪਾਕ ਜਿਹੜਾ ਕਰੀਏ ਤਾਂ ਲੈ ਜਾਣਾ, ਔਰ ਬੇਗਮ ਨੂੰ ਜਿਹੜਾ ਹੈਗਾ ਹਲੇ ਛਾਪਰ ਵਗੈਰਾ ਜਿਹੜਾ ਪਹੁੰਚ ਜਿਹੜਾ ਅੰਦਰ ਜਿਹੜਾ ਰੱਖ ਲੈਂਦੀ, ਤੰਦੂਰ ਜਿਹੜਾ ਥੱਲੇ ਰੱਖ ਲੈਣਾ, ਅਤੇ ਛਾਪਰ ਜਿਹੜਾ ਸੁਟਾ ਲਈਆਂ, ਕਿਉਂਕਿ ਜਿਹੜਾ ਪਿਓ ਦੁਕਾਨ 'ਤੇ ਕਚਰਾ ਵਗੈਰਾ ਇੱਕ ਜਿਹੜਾ ਕਾਫੀ ਜ਼ਿਆਦਾ ਜਿਹੜਾ ਪਿਓ ਆ ਇਸ ਕਰਕੇ, ਅਤੇ ਇੱਕ ਜਿਹੜਾ ਸਾਫ਼ ਸਫਾਈ ਹੋ ਜਾਵੇਗੀ ਸਾਰੇ ਮੁਕਲਮ, ਚਲਾ ਗਿਆ ਨੁਮਾਨ, ਹਲੇ ਛਾਪਰ ਟਾ ਲਈ, ਅੱਛਾ ਛਾਪਰ ਵਗੈਰਾ ਜਿਹੜਾ ਇੱਥੋਂ ਜਿਹੜਾ ਹਟਾ ਦਿਆਂ, ਕਚਰਾ ਵਗੈਰਾ ਸਾਰਾ ਜਿਹੜਾ ਵਿੱਚ ਪਿਆ ਉਹ ਵੀ ਖਤਮ ਹੋ ਜਾ ਸੀ, ਅਤੇ ਛਾਪਾ ਤੰਦੂਰ ਥੱਲੇ ਰੱਖ ਦਿੰਦੇ ਹਾਂ, ਅਤੇ ਥੜਾ ਜਿਹੜਾ ਸਾਰਾ ਸਾਫ਼ ਸਫਾਈ ਜਿਹੜਾ ਘਰ ਚਮਕਾ ਦਿੰਦੇ ਹਾਂ, ਸਹੀ ਹੈ ਨਾ, ਹਾਂ ਥੱਲੇ ਰੱਖ ਦਿੱਤੇ ਤੰਦੂਰੀ ਨੂੰ, ਤਾਂ ਇੱਥੇ ਰੱਖ ਕੇ ਨਾ ਤਿੰਨ ਦੇ ਅੱਗੇ ਜਿਹੜਾ ਦੋ ਵੱਟੇ ਲਾ ਦਿਆਂ,
ਚੱਲ ਰੱਖ ਲੈਂਦੇ ਹਾਂ ਪਹਿਲੇ ਆ ਸਾਰਾ ਚਾਹ ਲਾ ਛਾਪਰ। ਨੌਵੀਂ ਜਾਂਦਾ ਪਿਆ ਉਹ ਨੁਮਾਨ ਨੂੰ ਜਿਹੜੇ ਨਾਲ ਲੀਮਾ ਸਾਹਦੇ ਨੀ ਜਾ ਫਾਤਮਾ ਨੌਵੀਂ ਸੱਦੀਆਂ ਨੇ, ਪਹਿਲੇ ਮੌਮੀ ਸੱਦੀਆਂ ਹੁਣ ਨੌਵੀਂ ਸੱਦੀਆਂ। ਹਲੀਮਾ ਸਾਹਿਬ ਦੀ ਨੌਵੀਂ ਕਿਤੇ ਜਾਂਦਾ ਪਿਆ ਉਹ ਜਾਂਦਾ ਪਿਆ ਇਹਨੂੰ ਅੰਦਰ ਕਿਤੇ ਕੁੰਜ ਕੇ ਰੱਖਦੇ ਹਾਂ ਤੇ ਸਾਰਾ ਕਚਰਾ ਬਣਿਆ ਪਿਆ ਇੱਥੇ ਜਿਹੜਾ ਖਤਮ ਕਰੀ ਸਾਫ਼ ਸਫਾਈ ਜਿਹੜੀ ਕਰ ਲਈ ਸਾਰੀ ਮੁਕੰਮਲ। ਉਹ ਰਾਂ ਆਇਆ ਇੱਟਾਂ ਜਿਹੜੀ ਥੱਲੇ ਰੱਖਦੇ ਹਾਂ। ਅੱਛਾ ਠੀਕ ਹੈ ਉਰੇ ਆਜ ਉਰੇ ਆਜ ਉਰੇ ਆਜ ਉਰੇ ਆਜ ਚਲੋ ਜਾ ਝਾੜੂ ਚਾ ਲਿਆ ਪੈਥੂ ਜੀ ਸਾਰੀ ਸਾਫ਼ ਸਫਾਈ ਕਰ ਲਈ ਮੁਕੰਮਲ ਜਿਹਾ ਝਾੜੂ ਚੱਕ ਕੇ ਲਾਇਆ ਹੋਰ ਛਾਪਰ ਜਿਹੜੇ ਨਾਲ ਰੱਖ ਕੇ ਬੇਗਮ ਜਿਹੜੇ ਨਾਲ ਆ ਗਈ ਹੋਰ ਹੁਣ ਇੱਟਾਂ ਵਗੈਰਾ ਪਹਿਲੇ ਜਿਹੜੇ ਨਾਲ ਢਾਹ ਪਰ ਖੱਡੇ 'ਚ ਰੱਖ ਲੈਂਦੀ ਹੈ। ਕਿਉਂਕਿ ਇੱਥੇ ਜਿਹੜੇ ਨਾਲ ਗੱਟਾ ਮਿੱਟੀ ਬਣਿਆ ਵੀ ਕਾਫ਼ੀ ਸਾਰਾ ਪਿਆ ਸੀ ਕਚਰਾ ਐਵੇਂ ਹੀ ਨਾ ਇੱਕ ਬੱਚਾ ਜਿਹੜੇ ਨਾਲ ਕੋਈ ਨਾ ਕੋਈ ਚੀਜ਼ ਇੱਥੇ ਸਿੱਟੀ ਰੱਖਦੇ ਸੀ ਤੰਦੂਰ 'ਚ ਇੱਥੇ ਸਾਰਾ ਖਤਮ ਜਿਹੜੇ ਹੋ ਜਾ ਸੀ। ਔਰ ਜੀ ਇਸ ਜਗ੍ਹਾ ਦੀ ਵੀ ਸਾਫ਼ ਸਫਾਈ ਜਿਹੜੀ ਹੋ ਗਈ ਮੁਕੰਮਲ ਪਹਿਲੇ ਜਿਹੜੇ ਨਾਲ ਸਾਰਾ ਇੱਥੇ ਕਚਰਾ ਜਿਹਾ ਮਹਿਸੂਸ ਹੋ ਰਿਹਾ ਸੀ ਲੇਕਿਨ ਹੁਣ ਜਿਹੜੇ ਨਾਲ ਸਾਰਾ ਦੁਕਾਨ ਦਾ ਫਰੰਟ ਜਿਹੜੇ ਨਾਲ ਸਾਫ਼ ਸੁਥਰਾ ਹੋ ਗਿਆ ਔਰ ਬੜਾ ਹੀ ਖੂਬਸੂਰਤ ਜਿਹੜੇ ਨਾਲ ਲੱਗ ਰਿਹਾ। ਹਾਂਜੀ ਅਤੇ ਉਦਲਾ ਕੰਮ ਤਾਂ ਜਿਹੜੇ ਨਾਲ ਹੋ ਗਿਆ ਮੁਕੰਮਲ ਔਰ ਆਬਿਦ ਬਾਈ ਵੀ ਆ ਗਿਆ ਪੰਪ ਜਿਹੜੇ ਖਰਾਬ ਹੋਇਆ ਪਿਆ ਸੀ ਇੱਕ ਪੰਪ ਸਭ ਤੋਂ ਪਹਿਲੇ ਜਿਹੜੇ ਨਾਲ ਠੀਕ ਕਰਾ ਲਈ ਕਿਉਂਕਿ ਉਹਦੇ ਜਿਹੜੇ ਸਾਹਮਣੇ ਵਾਲੇ ਪੈਂ ਪੈਣਾ ਉਹ ਵਾਲੇ ਲੀਕ ਕਰ ਗਏ ਸੀ ਇਸ ਕਰਕੇ ਜਿਹੜੇ ਨਾਲ ਬਾਈ ਨੂੰ ਜਿਹੜੇ ਨਾਲ ਕਾਲ ਕੀਤੀ ਸੁਬਹ ਸੁਬਹ ਮੈਂ ਕਿ ਜਿਹੜੇ ਨਾਲ ਪੈਂਪ ਦੇ ਜਿਹੜੇ ਟੋਟੇ ਫੜੀ ਲਿਆ ਵੀ ਉਦੋਂ ਮੈਂ ਵਾਲ ਬੰਦ ਕੀਤਾ ਹੈ ਕਿਉਂਕਿ ਇੱਥੋਂ ਜਿਹੜਾ ਜ਼ਿਆਦਾ ਇਸ ਨੂੰ ਮਸਲਾ ਬਣਿਆ ਨਜ਼ਰ ਆਏ ਨਹੀਂ ਵੱਡੀ ਕੜਾ ਕੋਈ ਨਹੀਂ ਪਾਣੀ ਉਹਦੇ ਛੜੀਵੇ ਤੋਂ ਪਤਾ ਚੱਲਦਾ ਇੱਥੋਂ ਫਰੰਟ ਤੋਂ ਪਾਣੀ ਛੱਡਾਂ ਔਰ ਪਾਣੀ ਜਿਹੜੇ ਨਾਲ ਚਲਾਇਆ ਤੇ ਬਾਈ ਕਹਿ ਰਿਹਾ ਕਿ ਪੈਂਪਾਂ ਨੂੰ ਕੁਛ ਵੀ ਨਹੀਂ ਹੋਇਆ ਉਪਲੀ ਸਾਈਡ ਤੋਂ ਜਿਹੜੇ ਨਾਲ ਕੋਈ ਮਸਲਾ ਜਿਹੜੇ ਨਾਲ ਬਣਿਆ ਉਹ ਮੈਂ ਸਮਝੀ ਖੜਾ ਸੀ ਹੁਣ ਪੈਂਪ ਖਰਾਬ ਹੋਏ ਨੇ ਕਿਉਂਕਿ ਪਾਣੀ ਜਿਹੜੇ ਨਾਲ ਪੈਂਪਾਂ ਕੋਲ ਆ ਰਹੇ ਸੀ ਨਾ ਪ੍ਰੈਸ਼ਰ ਨਾਲ ਰਾਬਿਤ ਬਾਈ ਨੇ ਜਿਹੜੇ ਨਾਲ ਖੋਲ੍ਹ ਕੇ ਸੈਟਿੰਗ ਵਿੱਚੋਂ ਜਿਹੜੀ ਨੇ ਕੀਤੀ ਹੈ ਨਾ ਇਹ ਕਸਾਈ ਕਰ ਲੈਂਦੇ ਹਨ ਉਸ ਤੋਂ ਬਾਅਦ ਜਿਹੜੇ ਚਲਾਉਂਦੇ ਹਨ ਅੱਲਾ ਖੈਰ ਕਰੇਗਾ ਔਰ ਪੈਂਪ ਫਿਰ ਜਿਹੜੇ ਵਾਪਸ ਕਰ ਦੇਵਾਂਗੇ ਅਗਰ ਜੇ ਨਾ ਲੱਗੇ ਤਾਂ ਕਿਉਂਕਿ ਹਨੇਰੇ 'ਚ ਮੈਨੂੰ ਸ਼ਾਮੀ ਸਮਝ ਕੋਈ ਲੱਗੀ ਇਹ ਜਿਹਨੂੰ ਪੁੱਜ ਇਹਨਾਂ ਨੂੰ ਕੋਈ ਮਸਲਾ ਜਿਹੜਾ ਬਣ ਗਿਆ ਬੱਚੇ ਕਿਸੇ ਨੇ ਮੋਟਰ ਹਿਲਾਈ ਹੋਣੀ ਹੈ ਨਾ ਉਹਦੀ ਵਜ੍ਹਾ ਤੋਂ ਜਿਹੜਾ ਅਨਬੈਲੈਂਸ ਹੋਇਆ ਕੰਮ ਤਾਂ ਦੀ ਵਜ੍ਹਾ ਤੋਂ ਜਿਹੜਾ ਪਾਣੀ ਲੀਕ ਹੋਣਾ ਸ਼ੁਰੂ ਹੋ ਗਿਆ ਫਿਰ ਮੈਂ ਵਾਲ ਜਿਹੜਾ ਬੰਦ ਕਰਤਾ ਸੱਚ ਅੱਛਾ ਰਹਿ ਗਿਆ ਉਸ ਦਿਨ ਜਿਹੜਾ ਵਾਲ ਲਵਾ ਲਿਆ ਨਹੀਂ ਤਾਂ ਮੈਂ ਕਹਿ ਰਿਹਾ ਸੀ ਕਿ ਰਹਿਣ ਦੇ ਕਿਸੇ ਟਾਈਮ ਭੁੱਲ ਜਿਵੇਂ ਨਾ ਮੋਟਰ ਛੱਡਣ ਲੱਗਿਆ ਨੁਕਸਾਨ ਹੋਵੇ ਤਾਂ ਵਾਲ ਲਵਾਈਏ ਨਾ ਡਾਇਰੈਕਟ ਕੰਮ ਕਰਾਈਏ ਅਗਰ ਵਾਲ ਉਹ ਗੇਟ ਵਾਲ ਨਾਲ ਲੱਗਿਆ ਹੁੰਦਾ ਨਾ ਤਾਂ ਅੱਜ ਪਰੇਸ਼ਾਨੀ ਬਣਨੀ ਆਈ ਸਾਰੀ ਟੈਂਕੀ ਲੁੜਨੀ ਆਈ ਪਾਣੀ ਦੀ ਜੇ ਆਪਾਂ ਕੱਸ ਕੇ ਨਾ ਉਦੋਂ ਵਾਲ ਖੋਲ੍ਹ ਕੇ ਪੰਪ ਚਲਾਵਾਂਗੇ ਪ੍ਰੈਸ਼ਰ ਨਾਲ ਪਾਣੀ ਤਾਂ ਕਿ ਮਸਲਾ ਮੁੜ ਬਾਅਦ ਇਹਨਾਂ ਕਰਿਆ ਬਲਕਿ ਕਿਤੇ ਸੂਈ ਤਾਂ ਸ਼ਾਮ ਤੱਕ ਇੱਥੇ ਹੀ ਹੈ ਹਾਂ ਹੁਣ ਤਸੱਲੀ ਕਰ ਹਾਂ ਨਹੀਂ ਬੜੀ ਮਿਹਰਬਾਨੀ ਜਨਾਬ ਤੇਰੀ ਆਬਿਦ ਬਾਈ ਨੂੰ ਜਿਹੜੇ ਨਾ ਮੈਂ ਸ਼ਾਮੀ ਕਾਲ ਕੀਤੀ ਸ਼ਾਮੀ ਰਾਤ ਤੱਕ ਉਹਨੇ ਫਸਟ ਟਾਈਮ ਕੀਤੇ ਨੇ ਕਿ ਠੀਕ ਹੈ ਮੈਂ ਪਹਿਲੇ ਜਿਹੜਾ ਕੰਮ ਜਿਹੜਾ ਕਰ ਦੇਵਾਂ ਕਿਉਂਕਿ ਪਰੇਸ਼ਾਨੀ ਬਣੀ ਹੋਈ ਹੈ ਇੱਕ ਮਹਿਮਾਨ ਆਏ ਹੋਏ ਸੀ ਸਾਡੇ ਵੱਲ ਜਿਸ ਦਿਨ ਮਹਿਮਾਨ ਆ ਜਾਣ ਉਸ ਦਿਨ ਜਿਹੜੇ ਨਾ ਕੋਈ ਨਹੀਂ ਕਿ ਲਾਈਟ ਚਲੀ ਜਾਂਦੀ ਆ ਔਰ ਹੁਣ ਪਾਣੀ ਪਾ ਕੇ ਜਿਹੜੇ ਅਸੀਂ ਚਲਾਵਣ ਲੱਗੇ ਕਿਉਂਕਿ ਪਹਿਲੇ ਵਾਲਾ ਪਾਣੀ ਜਿਹੜਾ ਸਾਰਾ ਜਿਹੜਾ ਇੱਥੇ ਸੀ ਨਾ ਮੋਟਰ ਜ਼ਾਇਆ ਹੋ ਗਿਆ
ਦੁਆ ਕਰਿਆ ਹੁਣ ਠੀਕ ਜਿਹੜੀ ਨਾ ਚੱਲ ਜਾਵੇ, ਦੁਬਾਰਾ ਨਾ ਸਾਨੂੰ ਖੋਲਣੀ ਪਵੇ। ਜੀ ਤੇ ਪੈਂਪ ਜਿਹੜਾ ਨਾ ਚਲਾ ਤਾ ਔਰ ਕਾਮਯਾਬ ਹੋ ਗਿਆ, ਤਜਰਬਾ ਠੀਕ ਹੋ ਗਿਆ, ਕਿਉਂਕਿ ਇੱਥੋਂ ਜਿਹੜੇ ਨੂੰ ਕੋਈ ਧੱਕਾ ਵਗੈਰਾ ਲੱਗਿਆ ਤਾਂ ਉਹਦੀ ਵਜ੍ਹਾ ਤੋਂ ਖਰਾਬ ਹੋ ਗਿਆ ਸੀ, ਜੈਨ ਵਗੈਰਾ ਜਿਹੜੇ ਇੱਕ ਸਾਈਡ 'ਤੇ ਹੋ ਗਏ ਸੀ ਤਾਂ ਉਹਦੀ ਵਜ੍ਹਾ ਤੋਂ ਪਾਣੀ ਜਿਹੜਾ ਪ੍ਰੈਸ਼ਰ ਨਾਲ ਉੱਪਰੋਂ ਟੈਂਕੀ 'ਤੇ ਲਾਉਂਦਾ ਰਿਹਾ, ਅਤੇ ਲੇਕਿਨ ਹੁਣ ਇੱਥੇ ਬਿਲਕੁਲ ਜਿਹੜਾ ਠੀਕ ਹੋ ਗਿਆ, ਪੰਪ ਚਲਾ ਕੇ ਜਿਹੜਾ ਚੈੱਕ ਕੀਤਾ ਠੀਕ ਹੋ ਗਿਆ, ਅਤੇ ਆਪ ਵਾਪਸ ਕਰ ਦੇਵਾਂਗੇ ਪੈਂਪ ਹੀ ਸਲੋਸ਼ਨ ਹੀ ਆ, ਕਿਉਂਕਿ ਆਪਣੇ ਇਸਤੇਮਾਲ ਦਾ ਤਾਂ ਆਇਆ ਨਹੀਂ। ਆ ਜਾ ਨਹੀਂ ਜਾ ਫਤਮ ਹੁਣ ਪੈਂਪ ਜਿਹੜਾ ਚਲਾ ਤਾ, ਕਿਉਂਕਿ ਟੈਂਕੀ ਜਿਹੜੀ ਨਾ ਬਿਲਕੁਲ ਖਾਲੀ ਹੋਈ ਹੋਤੀ ਹੈ, ਥੋੜ੍ਹਾ ਬਹੁਤਾ ਹੀ ਪਾਣੀ ਬਚਿਆ, ਕਿਉਂਕਿ ਇਹਦੀ ਲੇਟ ਸੁਰ ਲੱਗੀ ਸੀ, ਜਾਇਆ ਕਾਫੀ ਸਾਰਾ ਸ਼ਾਮ ਨੂੰ ਹੋ ਗਿਆ ਸੀ, ਅਤੇ ਬਾਕੀ ਹੁਣ ਫਿਰ ਵੇਖ ਲਈਏ। ਨਾ ਤਕਰੀਬਨ ਲੀਕ ਜਿਹੜਾ ਕਿੱਧਰੋਂ ਹੀ ਕੋਈ ਨਹੀਂ ਕਰ ਰਿਹਾ, ਠੀਕ ਹੀ ਖੜਾ। ਹਾਂ ਚੱਲੇ ਹਾਂ, ਬਾਕੀ ਆਬਿਦ ਬਾਈ ਦੀ ਜਿਹੜੇ ਬਹੁਤ ਬਹੁਤ ਮਿਹਰਬਾਨੀ, ਕੀਮਤੀ ਟਾਈਮ ਕੱਢ ਕੇ ਜਿਹੜੇ ਨਾ ਆਇਆ। ਔਰ ਜੀ ਮੈਂ ਵੀ ਬਹਿਰ ਆ ਗਿਆ ਔਰ ਅੱਜ ਦੇ ਵਾਲਾ ਵਿਲਾਗ ਵੀ ਕਰ ਰਿਹਾ ਇੱਥੇ ਖਤਮ। ਇਨਸ਼ਾਅੱਲਾ ਮਿਲਨੇ ਆ ਇੱਕ ਸਨੈਕਸ ਅੱਛੇ ਤੋਂ ਅੱਛੇ ਵਿਲਾਗ ਦੇ ਵਿੱਚ। ਆਪਣਾ ਢੇਰ ਸਾਰਾ ਖਿਆਲ ਰੱਖਿਆ ਜੇ, ਦੁਆਵਾਂ 'ਚ ਯਾਦ ਰੱਖਿਆ ਜੇ, ਇਹਨਾਂ ਦੁਆਵਾਂ ਦੀ ਇਜਾਜ਼ਤ, ਅੱਲਾਹ ਹਾਫਿਜ਼।